ਤੇ ਸਟਾਰਟ ਕਰ ਲਿਆ ਭਾਈ ਇਹਨੂੰ ਲੈ ਕੇ ਚੱਲੇ ਬਸ ਇਹ ਘਰੇ ਰਹਿ ਗਿਆ ਮੈਂ ਰਣਵੀਰ ਹੋਰ ਨੂੰ ਲੈ ਕੇ ਚੱਲਦਾ ਬਸ ਘਰੇ ਇਸਤੀ ਵਾਰੀ ਆ हाँ जी दोस्तों जिंदगी दी खेडां दे विच एक बार फिर तुहाडा स्वागत है। वीडियो की शुरुआत करते हैं भाई अपना जिहड़ा फूड मेरे पिछे खड़ा काफ़ी टाइम तो तैयार होया खड़ा सी अज इहदी डिलीवरी है। डिलीवरी भी हले डिलीवरी नहीं हैगी हले इहदे होर अपडेशन लई इहने जाणा किते ते उस तों बाद इहदी डिलीवरी होणी हैगी ते जलंधर साइड जा रहा है ते उधर ही इहदी उत्थे बंपर स्टील दे बंपर स्टील का काम ये उत्ते होना है तो स्टील का अपने एरिए कित कम हों नहीं है तो वो सैड जलंधर साइड ही होंगे कम तो उ जोड़े भरा कम करे उन लैन आ रहे हैं गे तो फोड़ अच्छ चला जाने का तो अगे अगला काम वह बंपर स्टील का लागे लिंका स्टील का लागे तो होर स्टील का सारा काम जो उन्होंने उत्थे करना है तो विदा कर रहे हैं होड़ बई नाल बने रहो वीडियो एक तो यही दिखावे बाकी होर जो वर्कशॉप के अपने काम चल रहे हैं वो दिखावे नाल बने रहो जिन्होंने हाल तक साडा चैनल सबसक्राइब नहीं किया चैनल सबसक्राइब कर दिए तो एक छोटा जा गेड़ा हो जाए भाई यदा बाहर कट दे एक छोटा जा गेड़ा हो जाए तो एक जाती बारी ये तो लोग आप दस देने की काम हुए ने वो सारे दस देने क्यों बोल मेजर सिंह एक माड़े जो काम दस दिए इस अगर फिर स्टील का जो काम होने या मॉडिफिकेशन जो काम होने वो इस बाद घट गया तू बस रोकी सीधा कर छोटा भाई तो इस ट्रैक्टर का बई ये फोर्ड है आनंद वाला तो आनंद वाले फोर्ड का असी यह तैयार करना सी जो असी तैयार जो प्लान किया ना ये ट्रैक्टर ये तैयार करना सी तो सलाह करते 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 आ चीज़ बना बैठे तो हूँ भीरे हो रही कहते कहते भी इन्ना हो गया ठीक है तो हूँ होर सेरा कराने गा भी ये स्टील का क्रोम का सारा जिन्ना भी काम है वह जहाँ बनवाने गा तो ये चीज़ बनानी सी सलाह करते करते साडे तो ये चीज़ बन गई तो हूँ अगे होर वधिया चीज़ बनन जा रही है तो ये भाई 16928 और खड़ करता सी कम ट्रैक्टर मुहूर्त करता सी भाई धोए धोए तो ये 16928 के रेडियल टायर ने गे तो पिछे वाले मूहरे वाले उ 1016 4 लाइन वाला टायर जिस टाइम असी यह टायर खरीदया उदों सिर्फ MRL 6 महीने पहला ट्रैक्टर तैयार होने भी 2-3 महीने हो गए 6 महीने पहला ट्रैक्टर लैके आए थे तो उदों MRL कंपनी ही 4 लाइन वाला टायर पेश कर रही थी तो BKT का बाद चो लॉन्च होएगा तो हूँ BKT भी आने लग गया 4 लाइन वाला तो ये ट्रैक्टर के डूअल क्लच 1016 मूहरे पे 4 लाइन वाला स्पैशल तो पिछे रिम नवे ADI इंजन डूअल क्लच तो गेयर लिफ्ट सारा है ना मडगार्ड क्लासिक वाले तो मोरला पावर स्टेयरिंग हो गया तो बाकी सारे काम हो गए तो पेंट तो जो आप पहला कर देंगे वो वाला ही पेंट होएगा पेंट तो देख ही रहे हाँ वाला पेंट है तो बाकी ट्रैक्टर का यार छोटे छोटे चीज़ा लुक्स की सैल्फ लगी है मिंडा की सैल्फ लगी है लुक्स का अल्टीनेटर लगे है तो होर सारी चीज़ा फार्म ट्रैक का बैटरी बॉक्स लाया होएगा
इन्हें तो असं वरत्या भी बहुत है ट्रैक्टर अपने लिए भी अपने इन वधिया वरत लिया ट्रैक्टर तो आ रेडिएटर पहला आप जो एलूमीनियम का लाते उस तो बाद मैं हूँ चेंज करके ना ये तांबे वाला रेडिएटर आता जो है ना वो वाला होर हैवी के अपने यदा चेंज किया है तो बाकी सीट फार्म फिट कंपनी की आँदी है ऑटो फिट फार्म फिट नहीं ऑटो फिट फार्म ट्रैक के भी यही आँदी है फार्म फिट कंपनी यदि सीट है तो स्टेयरिंग व्हील ओरिजिनल मीटर लाए ने तो एक मीटर होर फ्यूल वाला साइड से दिता है तो ये फ्यूल वाले मीटर का यार जो फार्म ट्रैक 60 का मीटर नहीं मैं मिल रहा इस टाइम फार्म ट्रैक 60 वाला मीटर जोड़ा होंगे ना वो एक्यूरेसी सही है असी लाता स्वराज वाला सानू क्योंकि फार्म ट्रैक का फ्यूल मीटर नहीं मिले तो इस करके यदि एक्यूरेसी नहीं हैगी फार्म फिट फार्म ट्रैक 60 का पुराने वाला जो लभ गया वो वाला लाना पेगा जो मैं बाई होरों को भेज दूँ नहीं बाई होर जो उतो उन्होंने एरिए मिल गया तो उतो ला लेंगे लो जी बाई होरी आ चुके हैं तो ट्रैक्टर जिन्होंने लैके जाना तो यदि एक इन्हें वीडियो बना के लियाने रास्ते थोड़े बाई होर जाते हैं ना तो नाले थोड़ी क्लिपा थोड़ा दिखाने के ट्रैक्टर दियाँ चलो फिर तो ट्रैक्टर की लुक तो बाई देखने ही बनती है बाकी रात भी बाई होर पुछणगे जी ट्रैक्टर तैयार होया है इधर चलिया उन्होंने भी दिखा देने जाने मेरी वीडियो ठीक ठाक है आया अगे करते हैं एक बार चला लो भाई तो पूछते हैं भी भाई किमें लग्या जिम्मे चला रहे ने सोना ट्रैक्टर बने यार रोक लो हूँ इनू कर लो बंद कर लो तो पहला बई का नाम पूछ लिया बई नाम की तुहाडा बई अपना नाम है रणजोत सिंह रणजोत सिंह हाँ जी तो तुसी ट्रैक्टर तो मार ली नहीं गा है ना बट चला लिया मेन तो जो बंदा चला कहिंदे ने पहली बार जो कोई चीज़ इनू हाथ पाने आपां नूं पता लग जांदा उहदी वी उहदे विच कित्थे कित्थे कमी है ते कित्थे कित्थे है तुसी हुण इनू थोड़ा जिहा आ गए है ना दो किलोमीटर वांगू चला लिया आपां ने ट्रैक्टर ट्रैक्टर का नजारा है
ਨਹੀਂ ਜਿਵੇਂ ਆਪਾਂ ਇਮੇਜਿਨ ਕਰ ਲਿਆ ਵੀ ਆਪਾਂ ਫੋਰਡ ਚਲਾ ਰਹੇ ਕੋਈ ਹਨਾ, ਤੇ ਆਪਾਂ ਜਦੋਂ ਆਪਾਂ ਯਾਰ ਫੋਰਡ ਲੈ ਕੇ ਆਉਣਾ ਹੈਗਾ, ਤੁਸੀਂ ਜਦੋਂ ਆਏ ਹੋਵੋਗੇ ਉਦੋਂ ਵੀ ਆਉਂ ਵੀ ਫੋਰਡ ਲੈ ਕੇ ਆਉਣਾ ਵੀ ਮੈਂ ਹੁਣ ਐਂ ਹੁੰਦਾ ਵੀ ਯਾਰ ਵੀ ਔਖੇ ਹੋਵਾਂਗੇ ਪਤਾ ਨੀ ਔਖੇ ਹੋਵਾਂ, ਹੁਣ ਤੁਹਾਨੂੰ ਇਹਨੂੰ ਚਲਾ ਕੇ ਲੱਗਦਾ ਵੀ ਰਾਹ ਚ ਸਾਰੇ ਇੰਜੋਏ ਕਰਦੇ ਜਾਓਗੇ, ਨਜ਼ਾਰਾ ਹੀ ਆਊਗਾ। ਤੇ ਚਲਾਈ ਕਿਵੇਂ ਲੱਗੀ ਤੁਸੀਂ ਹਾਲ, ਜੇ ਆਪਾਂ ਹਾਲੈਂਡ ਵੀ ਦੇਖੀਏ ਜਾਂ ਕੋਈ ਹੋਰ ਟਰੈਕਟਰ ਦੇਖੀਏ ਉਹਦੇ ਵੀ ਚਲਾਈ ਚ ਕਿਵੇਂ ਲੱਗਿਆ ਰੋਡ ਤੇ? ਚਲਾਈ ਚ ਤਾਂ ਠੀਕ ਹੈ, ਜਿੱਦਾਂ ਜਾਣੀ ਕਿ ਥੋੜੀ ਜੰਮ ਗਿਆ ਨਾ, ਜਾਂ ਇੱਕ ਸਾਹਿਬ ਵਧੀਆ ਚੱਲਦਾ ਜਾਣੀ ਕਿ ਦਬ ਕੇ ਜਿਹਾ ਚੱਲਦਾ। ਹਾਂਜੀ, ਸੜਕ ਨਾਲ ਜੁੜ ਕੇ ਚੱਲਦਾ, ਇਹ ਪੈਰਾਂ ਕਰਕੇ ਆ ਸਾਰਾ, ਪੈਰਾਂ ਕਰਕੇ ਇਹ ਪੈਰਾਂ ਦਾ ਕਮਾਲ ਹੈ। ਇਹੀ ਇਹਦੇ ਆਪਾਂ 13 ਦੇ ਟਾਇਰ ਪਾ ਦਾਂਗੇ, ਇਹਦੀ ਚਲਾਈ ਚ ਉਹ ਫਰਕ ਪੈ ਜੂ, 14 ਦੇ ਪਾ ਦਾਂਗੇ ਉਵੇਂ ਦਾ ਪੈ ਜੂ, ਜੇ 16 ਦੇ ਪਾ ਦਾਂਗੇ ਉਵੇਂ ਦਾ। ਤੇ ਉਹੀ ਚੀਜ਼ ਆ ਬਾਈ, ਪਸੰਦ ਹੈ ਤੇ ਹੁਣ ਇਹਨੂੰ ਜਚਾ ਦਿਓ ਅੱਗੇ ਜਿਹੜਾ ਤੁਸੀਂ ਕੰਮ ਕਰਨਾ, ਬਾਕੀ ਕੰਮ ਸਾਡਾ ਹੈ ਹੁਣ, ਸਟੀਲ ਲੱਗਣਾ ਸਾਰਾ ਸਾਡਾ ਹੀ, ਸਟੀਲ ਵਾਲਾ ਕੰਮ ਬਾਈ ਹੋਰਾਂ ਦਾ। ਤੇ ਪੇਂਟ ਬਾਈ ਕਿਵੇਂ ਲੱਗਿਆ? ਪੇਂਟ ਹੋ ਗਿਆ ਵੀਰੇ, ਇਹ ਨਾ ਗੱਲਬਾਤ ਹੈ ਪੂਰੀ। ਥੈਂਕ ਯੂ ਬਾਈ, ਤੇ ਚਲੋ ਬਾਈ ਮੈਂ ਵੀ ਡਿਊਟੀ ਜਾਣਾ, ਮਾਰੋ ਸੈਲਫ। ਹੈਂ ਕਰ ਦੇ ਬਾਈ ਦੀ ਗੱਲ ਸੁਣ, ਕਿਵੇਂ ਸਟਾਰਟਿੰਗ? ਬੜੀ ਸਿਰਾ ਹੈ ਜੀ, ਸਟਾਰਟਿੰਗ ਸਿਰਾ ਲੱਗੀ ਬਾਈ ਨੂੰ। ਓਕੇ ਬਾਈ, ਸ਼ਾਮ ਦਾ ਟਾਈਮ ਹੈ ਅਤੇ ਟਰੈਕਟਰ ਆਪਣੀ ਮੰਜ਼ਿਲ 'ਤੇ ਪਹੁੰਚ ਚੁੱਕਿਆ ਹੈਗਾ। ਮੰਜ਼ਿਲ 'ਤੇ ਤਾਂ ਪਹੁੰਚ ਗਿਆ ਪਰ ਫੁੱਟਬਾਲ ਵਾਂਗੂ ਬੁੜਕਦਾ ਗਿਆ ਸਾਰੇ ਰਾਹ ਹਾਈਵੇ ਦੇ ਉੱਤੇ। ਅਤੇ ਉਹਦਾ ਜਿਹੜਾ ਪੰਪ ਦੇ ਨੀਚੇ ਆ ਕਲਿੱਪ ਦੇਖਿਓ ਮਾੜੀ ਜੀ, ਪੰਪ ਦੇ ਨੀਚੇ ਦੋ ਨਟ ਹੁੰਦੇ ਨੇਗੇ ਐਲ ਕੀ ਵਾਲੇ ਪਾਈਪ ਦੇ, ਅਤੇ ਉਹ ਢਿੱਲੇ ਹੋ ਗਏ, ਉਹਦੇ ਵਿੱਚ ਥੋੜ੍ਹਾ ਜਿਹਾ ਤੁੱਕਾ ਡਿੱਗਣ ਲੱਗ ਗਿਆ ਤੇਲ ਦਾ। ਅਤੇ ਉਹ ਬਾਈ ਨੂੰ ਕਿਹਾ ਵੀ ਐਲ ਕੀ ਵਾਲੇ ਨਟ ਬਾਈ ਪਾਣੀ ਮਾਰ ਕੇ ਮਾੜਾ ਜਿਹਾ ਕੱਸ ਲਓ, ਕਿਉਂਕਿ ਹਾਈਵੇ ਯਾਰ ਸਾਰਾ 250 ਕਿਲੋਮੀਟਰ ਲਗਾਤਾਰ ਗਿਆ ਹੈਗਾ, ਅਤੇ ਤੁਹਾਨੂੰ ਪਤਾ ਹੀ ਹੈ ਛੋਟੀ ਮੋਟੀ ਪ੍ਰੋਬਲਮ ਆਉਂਦੀ ਰਹਿੰਦੀ ਹੈਗੀ। ਅਤੇ ਟਰੈਕਟਰ ਪਹੁੰਚ ਚੁੱਕਿਆ ਹੈਗਾ, ਸਹੀ ਚੱਲਿਆ ਕਹਿੰਦੇ, ਬਾਕੀ ਸਾਰਾ ਕੁਝ ਸਹੀ ਹੈਗਾ ਅਤੇ ਵਧੀਆ ਗੱਲ ਹੋ ਗਈ। ਅਤੇ ਹੁਣ ਆਪਾਂ ਟਰੈਕਟਰ ਦਿਖਾਉਣਾ ਤੁਹਾਨੂੰ ਆਪਣਾ, ਫੋਰਡ 3000 ਪੇਂਟ 'ਤੇ ਲੱਗ ਚੁੱਕਿਆ ਬਾਈ, ਫੋਰਡ 3000 ਪੇਂਟ 'ਤੇ ਲੱਗ ਚੁੱਕਿਆ ਹੈਗਾ। ਅਤੇ ਹੁਣ ਅਗਲਾ ਕੰਮ ਬਸ ਤੁਹਾਨੂੰ ਪਤਾ ਹੀ ਹੈ ਇਹਦਾ ਕੀ ਹੋਣਾ, ਅਗਲਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਹੈਗਾ। ਅਤੇ ਇਹਦੀ ਸਾਰੀ ਬੋਡੀ ਸ਼ੋ, ਟਾਇਰ ਅੱਡ ਉੱਡ ਸਭ ਕੁਝ ਅੱਡ ਉੱਡ ਕਰ ਰੱਖਿਆ। ਅਤੇ ਮੈਸੀ ਦਾ ਬਾਈ ਹਿੱਸਾ ਨਹੀਂ ਆ ਰਿਹਾ, ਜਿਹੜਾ ਆਪਣਾ ਖਰਾਦ ਵਾਲਾ ਸਤਨਾਮ ਹੈ ਨਾ, ਉਹ ਕੋਈ ਇਸ ਪ੍ਰੋਬਲਮ 'ਚ ਚੱਲ ਰਿਹਾ, ਫੈਮਿਲੀ ਪ੍ਰੋਬਲਮ ਉਹਨਾਂ ਦੀ ਕੋਈ, ਅਤੇ ਉਹਦੇ ਕਰਕੇ ਹਿੱਸਾ ਉਹਨੇ ਕੀਤਾ ਨਹੀਂ ਸੀ, ਅੱਜ ਸ਼ਾਮ ਤੱਕ ਦੇਣਾ ਸੀਗਾ, ਹੁਣ ਸ਼ਾਮ ਹੋ ਚੁੱਕੀ ਹੈ। ਮੈਂ ਇੱਕ ਵਾਰ ਬਾਈ ਨੂੰ ਫੋਨ ਕਰਕੇ ਪੁੱਛ ਲੈਂਦਾ, ਮਜਬੂਰੀ ਹੈ ਉਹਦੀ ਵੀ, ਮੈਨੂੰ ਪਤਾ ਮੈਂ ਸਮਝਦਾ ਵੀ ਕਿਹੜੀ ਗੱਲ ਕਰਕੇ ਉਹ ਬਿਜ਼ੀ ਹੋ ਗਿਆ, ਅਤੇ ਇਸ ਕਰਕੇ ਉਹਦਾ ਹਿੱਸਾ ਨਹੀਂ ਆ ਰਿਹਾ। ਹਿੱਸਾ ਆ ਜਾਂਦਾ ਉਹ ਸਟਾਰਟ ਕਰ ਹੋ ਕੇ ਬਾਹਰ ਵੀ ਨਿਕਲ ਜਾਂਦਾ ਮੈਸੀ ਤਾਂ। ਅਤੇ ਚਲੋ ਆਪਾਂ ਨੇ ਫੋਰਡ 3000 ਵੀ ਹੈ, ਅਤੇ ਇੱਕ ਟਰੈਕਟਰ ਚਲਾ ਗਿਆ, ਇੱਕ ਆਊਗਾ ਤੁਹਾਨੂੰ ਪਤਾ ਹੀ ਹੈ ਨਾ, ਅਤੇ ਮਕੈਨੀਕਲ ਕੰਮ ਆਪਾਂ ਇੱਕ ਹੋਰ ਖੋਲ੍ਹਣਾ ਜਿਹੜਾ ਇਸ ਤੋਂ ਬਾਅਦ ਵਾਲਾ, ਉਹ ਫੋਰਡ ਲੈ ਕੇ ਆਉਣੇ ਹੈਗੇ। ਅਤੇ ਅਸੀਂ ਆਪਣਾ ਇੱਕ ਫੋਰ ਫੋਰਡ ਹੈਗਾ ਜਿਹਦੀ ਹੁਣ ਇਸ ਤੋਂ ਬਾਅਦ ਤਿਆਰੀ ਹੋਣੀ ਹੈਗੀ, ਅਤੇ ਸੋਹਣਾ ਤਿਆਰ ਕਰਨਾ ਉਹ ਵੀ, ਉਹਨੂੰ ਲੈਣ ਚੱਲੇ ਹੈਗੇ। ਅਤੇ ਰਣਵੀਰ ਹੋਰੀ ਵੀ ਨਾਨਕੇ ਗਏ ਹੋਏ ਨੇਗੇ, ਅਤੇ ਤੁਹਾਨੂੰ ਪਤਾ ਹੀ ਨਾਨਕੇ ਰਣਵੀਰ ਹੋਰਾਂ ਦੇ ਲਵੇ ਹੀ ਨੇਗੇ, ਅਤੇ ਉੱਥੇ ਆਪਣੇ ਦੂਸਰੇ ਟਰੈਕਟਰ ਵੀ ਖੜ੍ਹੇ ਹੁੰਦੇ ਨੇ ਜਿਹੜੇ ਮੋਡੀਫਾਈ ਹੋਣੇ ਨੇ ਹੋਰ, ਹੈ ਨਾ, ਨਵੇਂ ਆਏ ਹੁੰਦੇ ਨੇਗੇ। ਅਤੇ ਉੱਥੋਂ ਇੱਕ ਟਰੈਕਟਰ ਚੱਕ ਲਈਏ ਬਾਈ ਆਪਾਂ, ਅਤੇ ਉਹ ਟਰੈਕਟਰ ਦੀ ਆਪਾਂ ਕਰੀਏ ਤਿਆਰੀ, ਅਤੇ ਕੱਲ੍ਹ ਨੂੰ ਖੁੱਲ੍ਹ ਜੂਗਾ ਬਈ। ਅਤੇ ਰਣਵੀਰ ਹੋਰਾਂ ਨੂੰ ਵੀ ਨਾਨਕਿਆਂ ਤੋਂ ਘਰ ਲੈ ਆਈਏ, ਰਣਵੀਰ ਹੋਰ ਵੀ ਬਸ ਛੁੱਟੀਆਂ ਬਥੇਰੀਆਂ ਹੋ ਗਈਆਂ, ਟਿਊਸ਼ਨ ਤੋਂ ਵੀ ਉਹਨਾਂ ਦੀ ਬਹੁਤ ਛੁੱਟੀਆਂ ਹੋ ਗਈਆਂ, ਅਤੇ ਨਾਨਕਿਆਂ ਤੋਂ ਉਹਨਾਂ ਨੂੰ ਘਰ ਲੈ ਆਈਏ। ਆਪਾਂ ਪਹੁੰਚ ਚੁੱਕੇ ਹਾਂ ਆਪਣਾ ਜਿਹੜਾ ਹੁਣ ਇਹ ਵਾਲਾ ਫੋਰਡ ਹੈਗਾ, ਅਤੇ ਆਹ ਲਓ ਜੀ ਰਣਵੀਰ ਸਿੰਘ ਜੀ, ਲੱਗਿਆ ਨਾਨਕੇ ਲੱਗਿਆ ਸੀ, ਅਤੇ ਹੁਣ ਉਹਦੀ ਰਹਿਣਾ ਹੋਰ 15-20 ਦਿਨ ਰਹੇ ਯਾਰ, ਅਤੇ ਤੁਸੀਂ ਕੀ ਰਹਿਣਾ ਸੀ, ਪੇਪਰ ਨੇ। ਰਣਵੀਰ ਸਿੰਘ ਕਹਿੰਦਾ ਮੈਨੂੰ ਕਹਿੰਦਾ ਆਲੂ ਲਿਆ ਪਿਆਜ ਲਿਆ, ਨਾਨਕੇ ਕਹਿੰਦਾ ਮੈਨੂੰ ਕਹਿੰਦਾ ਸ਼ਿਕਾਇਤਾਂ ਲਾਉਂਦੇ ਨੇ, ਇਹ ਤਾਂ ਗੋਹਾ ਗੋਹਾ ਚੁਕਾਉਂਦੇ ਇੱਧਰ ਵਾਲੇ, ਇੱਧਰ ਰੇਹੜੀ ਖੜੀ ਹੈਗੀ ਉਹਦੇ ਗੋਹੇ ਵਾਲੀ, ਹੈਂ ਚੁਕਾਉਂਦੇ ਗੋਹਾ ਗੋਹਾ ਤੇ ਤੂੰ, ਹੈਂ ਨਾਨਕੇ ਜਾ ਕੇ। ਅਤੇ ਆਹ ਫੋਟ 3000 ਖੜਾ, ਅਸੀਂ ਨਾ ਪਰਸੋਂ ਵੀਡੀਓ ਬਣਾ ਰਹੇ ਸੀ, ਉਹਦੇ ਵਿੱਚ ਰਣਵੀਰ ਦੀ ਕਲਿੱਪ ਪਾਈ ਹੋਈ ਸੀ, ਰਣਵੀਰ ਕਹਿੰਦਾ ਯਾਰ ਨਾਨਕੇ ਤਾਂ ਕੰਮ ਕਰਾਉਂਦੇ ਨੇ। ਅਤੇ ਕਿਆ ਦੇਖਦੇ ਹੋ ਬਬਲੂ ਜੀ, ਪੰਪ ਇਹਦਾ ਦੂਸਰਾ ਫਾਰਮ ਟਰੈਕ ਵਾਲਾ ਹੀ ਲੱਗਿਆ ਹੋਇਆ ਹੈਗਾ, ਹੈ ਨਾ, ਬਾਡੀ ਬਾਡੀ ਚੇਂਜ ਹੋ ਜਾਂਦੀ ਹੈ ਵੈਸੇ ਯਾਰ, ਇਹ ਖਰਾਬ ਹੀ ਹੋਊਗਾ ਇਹ ਤਾਂ। ਇਹ ਆਪਾਂ ਇੱਕ ਸੱਚ ਮੈਂ ਇਹ ਸੋਚ ਰਿਹਾ ਸੀਗਾ
ਜੇ ਇਹ ਨਵਾਂ ਨਹੀਂ ਆਉਂਦਾ ਵੀ ਡੈਫਰਮ ਨਵੀਂ ਨਹੀਂ ਆਉਂਦੀ ਆ ਇੰਨਾ ਹਿੱਸਾ ਤਾਂ ਨਵਾਂ ਆਉਂਦਾ ਹੀ ਹੋਊਗਾ ਪੰਪ ਆਪਾਂ ਪੂਰਾ ਕੰਪਲੀਟ ਨਵਾਂ ਲੈ ਕੇ ਪਿੱਛੇ ਵਾਲਾ ਡੈਫਰਮ ਵਾਲਾ ਪਾ ਦਿਓ ਆਹ ਤਾਂ ਘੱਟੋ ਘੱਟ ਬਾਡੀ ਕੰਪਲੀਟ ਸਾਰਾ ਨਵਾਂ ਹੋ ਜਾਊਗਾ ਏ ਡੀ ਆਈ ਦਾ ਹੀ ਲਵਾਂਗੇ ਨਾਲੇ ਸਿੱਧਾ ਏ ਡੀ ਆਈ ਤੇ ਡੈਫਰਮ ਲਾ ਕੇ ਦੇਖ ਲਈਏ ਜੇ ਆਪਾਂ ਜਦੋਂ ਉਹੀ ਏ ਡੀ ਆਈ ਕਰ ਰਹੇ ਹੈ ਆਪਾਂ ਪੰਪ ਹੀ ਏ ਡੀ ਆਈ ਲੈ ਕੇ ਆਪ ਆਹ ਪਾਰਟ ਖੋਲ ਲਓ ਤਾਂ ਉਹਦੇ ਇਕੱਲੀ ਡੈਫਰਮ ਲਾ ਦਿਓ ਬਸ ਨਵੇਂ ਨਵਾਂ ਤਾਂ ਹੋਜੂ ਹੁਣ 13-15,000 ਤਾਂ ਹੁਣ ਲੱਗ ਜਾਂਦਾ ਪੰਪ ਤੇ ਉਹਨੇ ਦਾ ਪੰਪ ਹੋਊਗਾ ਉਹਨੇ ਦਾ ਪੰਪ ਨਵਾਂ ਆਜੂਗਾ ਪੁਰਾਣੇ ਤੇ ਕਾਹਨੂੰ ਮੱਥਾ ਮਾਰਨਾ ਤੇ ਵੀਰੇ ਇਹ ਫੋਰਡ 36 ਫੋਰਡ 3000 ਇਹ 3000 ਦਾ ਟੱਪ ਕਿਹਨੇ ਲਾਤਾ ਇਹਦੇ ਓਏ ਮੇਜਰ ਇਹਦਾ ਪੈ ਪੱਲਾ ਲੱਭਦਾ ਫਿਰਦਾ ਇਹ ਫੋਰਡ 3600 ਯਾਰ ਇਹ 3000 ਦਾ ਕਿਹਨੇ ਲਾਤਾ ਮੈਂ ਦੱਸ ਦੇ ਰਿਹਾ ਲੈ ਮਿਕਸ ਕਰਤਾ ਇਹਨਾਂ ਨੇ ਚੇਂਜ ਕਰ ਲਿਆ ਫੋਰਡ 3600 ਹੈ ਮੈਂ ਵੀ ਕਨਫਿਊਜ਼ ਹੋ ਗਿਆ ਵੀ ਇਹ ਕਿਹੜਾ ਆ ਗਿਆ 3000 ਹੋਰ ਅਤੇ ਇਹ ਫੋਰਡ 3600 ਹੈ ਬਾਈ ਆਹ ਪੱਲਾ ਚੇਂਜ ਕਰਤਾ ਇਹਨਾਂ ਨੇ ਚੇਂਜ ਉਂਜ ਕਰਕੇ ਅੱਗੇ ਦੇਖਦੇ ਹੋਣੇ ਕੁਝ ਆ ਦੇਖੋ ਬਾਕੀ ਇਹ ਤਾਂ ਉਹੀ ਹੈ ਇਹ ਹੀ ਪਾਣੀ ਦੇਖ ਰੇਡੀਏਟਰ 'ਚ ਆਪਾਂ ਲੈ ਕੇ ਚੱਲੀ ਫਿਰ ਇਹਨੂੰ ਪਾਣੀ ਖਾਲੀ ਹੈਗਾ ਬਸ ਠੀਕ ਹੈ ਅਤੇ ਲੈ ਕੇ ਚੱਲੇ ਬਾਈ ਉੱਧਰ ਇਹ ਕੱਲ੍ਹ ਖੁੱਲ੍ਹ ਜਾਣਾ ਟਰੈਕਟਰ ਖੋਲ੍ਹਣਾ ਸ਼ੁਰੂ ਹੋ ਜਾਣਾ ਚਲੋ ਜੀ ਅਤੇ ਸਟਾਰਟ ਕਰ ਲਿਆ ਭਾਈ ਇਹਨੂੰ ਲੈ ਕੇ ਚੱਲੇ ਬਸ ਇਹ ਘਰ ਲੈ ਗਿਆ ਮੈਂ ਰਣਵੀਰ ਹੋਰ ਇਹਨੂੰ ਲੈ ਕੇ ਚੱਲਦਾ ਬਸ ਘਰੇ ਇਸ ਦੀ ਵਾਰੀ ਆ ਕੀਰਤ ਬੈਗ ਖੋਲਾ ਇਹ ਤੋਂ ਜਾ ਰਿਹਾ ਤੂੰ ਬੈਗ ਖੋਲਾ ਕੀਰਤ ਬੈਗ ਖੋਲਾ ਖਾਜਾ ਤੂੰ ਕਿੱਧਰ ਜਾਣਾ ਹੈ ਮੈਂ ਤੂੰ ਡਰਦਾ ਬਹੁਤ ਕਿਵੇਂ ਭੱਜ ਗਿਆ ਉਹਦੇ ਉਹ ਗਿਰ ਗਿਆ ਚਾਹ ਚੜਿਆ ਪਿਆ ਚਾਹ ਚੜਿਆ ਪਿਆ ਅੱਛਾ ਅੱਛਾ ਚੱਲ ਬੈਗ ਚੱਕ ਗੱਡੀ ਧਰ ਪਿੱਛੇ ਗੱਡੀ 'ਚ ਪਿੱਛੇ ਗੱਡੀ 'ਚ ਰੱਖ ਪਿੱਛੇ ਡੱਗੀ 'ਚ ਡੱਗੀ 'ਚ ਆਊ ਕੀਰਤ ਬਾਏ ਬਾਏ ਤਾਂ ਕਰਦੇ ਬਾਏ ਚਲੋ ਜੀ ਚੱਲੇ ਘਰ ਨੂੰ ਚੁੱਕੇਗੇ ਅਤੇ ਅਦੂ ਦੇ ਯਾਰ ਦੋਸਤ ਵੀ ਖੜੇ ਪਏਗੇ ਦੇਖਦੇ ਮਿਲੇ ਆ ਜਾ ਕੇ ਭੱਜ ਗਿਆ ਉਹਨਾਂ ਨੂੰ ਜੀ ਆਪਣੀਆਂ ਖੇਡਾਂ ਦੇ ਵਿੱਚ ਦੁਬਾਰੇ ਲੱਗ ਗਏ ਅਤੇ ਨਾਨਕੇ ਘੱਟ ਜੀ ਲਾਉਂਦਾ ਅਦਬ ਦਾ ਰਾ ਲੈਂਦਾ ਇਹ ਘੱਟ ਲਾਉਂਦਾ ਉਹ ਕੀ ਗੋਲੀਆਂ ਚਲਾ ਰਹੇ ਨੇ ਇਹਨੂੰ ਆਪਣੇ ਯਾਰ ਦੋਸਤ ਮਿਲ ਗਏ ਦੁਬਾਰੇ ਆਹ ਚੱਕੀ ਫਿਰਦੇ ਨੇ ਟਰੈਕਟਰ ਅਤੇ ਟਰੈਕਟਰ ਦੇ ਉੱਤੇ ਜਵਾਨਾਂ ਨੇ ਆਹ ਦੇਖੋ ਆਹ ਕਿਹਦੀ ਫੋਟੋ ਲਾਈ ਹੈਗੀ ਪਹਿਲਾਂ ਦੱਸੋ ਕਿਹਨੇ ਲਾਈ ਹੈਗੀ ਟਰੈਕਟਰ ਕੀ ਰਿਹਾ ਵਾਲਾ ਵੋਟ ਕਿਹਨੂੰ ਪਾਉਂਗੇ ਫੋਟੋ ਕਿਹਦੀ ਲਾਈ ਫਿਰਦਾ ਫੋਟੋ ਕਿਹਦੀ ਲਾਈ ਫਿਰਦਾ ਦੇਖੋ ਜੀ ਜਵਾਕ ਵੀ ਕਹਿੰਦੇ ਕੋਈ ਕਹਿੰਦਾ ਝਾੜੂ ਪਰ ਵੋਟ ਉੱਧਰ ਹੈ ਨਾ ਦੋਨੇ ਪਾਸੇ ਕਰ ਗਏ ਸਪੋਰਟ ਜਿੰਨੀ ਦੇ ਵੀ ਦਿਖਾਵਾਂ ਅਦਬ ਆ ਜਾ ਉੱਧਰ ਵਰਕਸ਼ਾਪ ਚੱਲੀ ਆ ਜਾ ਅਤੇ ਗਿੰਨੀ ਦੇ ਵੀ ਦਿਖਾਉਣਾ ਤੁਹਾਨੂੰ ਆ ਦੇਖੋ ਉਰੇ ਲਗਾ ਦਿੱਤਾ ਵਰਕਸ਼ਾਪ ਦੇ ਵਿੱਚ ਅਤੇ ਕੱਲ੍ਹ ਨੂੰ ਇਹਦਾ ਖੋਲ ਖਲੇ ਸ਼ੁਰੂ ਹੋ ਜਾਣਾ ਆਪਾਂ ਵਰਕਰ ਵੀ ਵਧਾ ਦਿੱਤੇ ਨੇ ਪਹਿਲਾਂ ਨਾਲੋਂ ਅਤੇ ਕੱਲ੍ਹ ਨੂੰ ਵਰਕਰ ਵੀ ਆਪਾਂ ਨੇ ਮਕੈਨਿਕ ਵਧਾ ਦਿੱਤੇ ਨੇ ਅਤੇ ਕੱਲ੍ਹ ਨੂੰ ਇਹਦਾ ਵੀ ਖੋਲ ਖਲੀ ਸ਼ੁਰੂ ਹੈਗਾ ਅਤੇ ਆਪਾਂ ਇੱਕ ਵਾਰ ਇਹਦਾ ਵੀ ਮਕੈਨੀਕਲ ਕੰਮ ਡਨ ਕਰਦੇ ਉਸ ਤੋਂ ਬਾਅਦ ਦੇਖਦੇ ਹਾਂ ਇਹਦਾ ਅੱਗੇ ਕੀ ਕਰਨਾ ਆਪਣੇ ਹੈ ਨਾ ਪਹਿਲਾਂ ਮਕੈਨੀਕਲ ਜੋ ਆਪਾਂ ਚੱਲਦਾ ਉਸ ਹਿਸਾਬ ਨਾਲ ਕਰਨਾ ਓਰੀਜਨਲ ਨਹੀਂ ਕਰਨਾ ਪਰ ਉਹੀ ਵੱਡਾ ਕਰਨਾ ਆਪਣੇ ਟਰੈਕਟਰ ਬਸ ਇਹਨੂੰ ਅਤੇ ਫੋਰ 3000 ਬਾਕੀ ਤੁਹਾਨੂੰ ਮੈਂ ਦਿਖਾਈ ਦਿੱਤਾ ਜਿਹੜਾ ਕੁਛ ਹੈਗਾ ਉਹ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ ਹੈਗਾ ਅਤੇ ਟਰੈਕਟਰ ਨਾਲ ਉੱਧਰ ਮੇਰੇ ਸਹੁਰਿਆਂ ਦੇ ਘਰ ਜਿੱਥੇ ਆਪਾਂ ਗਏ ਸੀ ਨਾ ਰਣਵੀਰ ਕੇ ਨਾਨਕੇ ਕੱਦੂ ਕਿਆ ਕਰਕੇ ਹਟੇ ਨੇਗੇ ਇਹਨੂੰ ਇਹਦੇ ਇਹਨੂੰ ਯੂਜ਼ ਕੀਤਾ ਉਹਨਾਂ ਨੇ ਕੱਦੂ ਕਰਨ ਦੇ ਵਿੱਚ ਅਤੇ ਉਸ ਤੋਂ ਬਾਅਦ ਧੋ ਧੋ ਕੇ ਉਹਨਾਂ ਨੇ ਖੜਾ ਰੱਖਿਆ ਸੀਗਾ ਚੱਲਦੀ ਹਾਲਤ ਚੱਲਦੀ ਹੈ ਇਹਦੀ ਚਲੋ ਜੀ ਵੈਸੇ 1,99,000 ਹੋ ਗਏ ਸਬਸਕ੍ਰਾਈਬਰ 2,00,000 ਤੇ ਜਾਮਾ ਗਏ ਹੋਏ ਆ ਅਤੇ ਜਾਮਾ ਸਟਾਰਟ ਕਰ ਲਈਏ ਬਾਈ ਇੱਕ ਮਾਰੀ ਜਾ ਰਿਹਾ ਸੀਗਾ ਹੁਣ ਥੋੜ੍ਹਾ ਜਿਹਾ ਸਟਾਰਟ ਹੋਇਆ ਸੀ ਫਿਰ ਬੰਦ ਹੋ ਗਿਆ ਇਹਦਾ ਕੋਈ ਯਕੀਨ ਨਹੀਂ ਹੁੰਦਾ ਵੀ ਕਦੋਂ
ਦੇਖਿਆ ਸਾਡਾ ਜਹਾਜ਼ ਯਮਾ ਬੱਚੇ ਜਦੋਂ ਆਪਾਂ ਖੇਤ ਆਏ ਸੀ ਕੁੱਤਾ ਉੱਥੇ ਸੀ ਮੈਂ ਰੋੜਾ ਮਾਰਿਆ ਸੀ ਮੈਂ ਪਰ ਇਤਨੀ ਪਿੱਛੇ ਤੋਂ ਟੁੱਟਦਾ ਘਟ ਹੈ ਇਹ 100 135 ਘੈਂਟ ਹੈ ਇਹਦੇ ਨਾਲ ਇਹ 100 ਹੈਗਾ ਇਹਦੀ ਆਵਾਜ਼ ਘੈਂਟ ਹੈ ਬਸ ਇਹਦੀ ਪਿਕਅਪ ਤੋਂ ਘੱਟ ਨਹੀਂ ਉਹਦੇ ਨਾਲ 135 ਨਾਲ ਘੱਟ ਆ ਉਹ ਵਧੀਆ ਘੁੰਮ ਜਾਂਦਾ ਇਹਦਾ ਚਾਹੇ ਚੱਕ ਕੇ ਕਰ ਲਾ ਪਰਾ ਇਹਦਾ ਚਾਹੇ ਉਂਗਲ ਨਹੀਂ ਚੱਕ ਕੇ ਕਰ ਲਾ ਪਰਾ ਇਹਦਾ ਮੈਂ ਗੋਦੀ ਚੱਕ ਕੇ ਕਰ ਲੂ ਪਰਾ ਇੱਧਰ ਉੱਧਰ ਜਿੱਥੇ ਕਰਨਾ ਹੈ ਲੈ ਰਣਵੀਰ ਚੱਲ ਚਲਾਇਆ ਕਰ ਹੁਣ ਤੇਰੇ ਵਾਸਤੇ ਇਹ ਤੂੰ ਵੀ ਕਮੈਂਟ ਕਰੇਗਾ ਜਦੋਂ ਗਿੱਬ ਆਊਗਾ ਕਿ ਬਸ ਤੈਨੂੰ ਨਿਕਲਿਆ ਹੋਇਆ ਨਾ ਮਿਲਦਾ ਨਹੀਂ ਪਰ ਕਿਉਂ ਨਹੀਂ ਦਿੰਦੇ ਹੁਣ ਸਬਸਕ੍ਰਾਈਬਰ ਹੁਣ ਜਦੋਂ ਹੋ ਗਏ 2 ਲੱਖ ਦੇਣਾ ਹੈ ਪਾਰਟੀਸਪੇਟ ਕਰੇ ਘੱਟੋ ਘੱਟ 5000 ਬੰਦਾ ਤਾਂ ਕਰੇ ਫੇਰ ਹੀ ਫਾਇਦਾ ਹੈਗਾ ਚਲੋ ਚੱਲੀਏ ਯਾਰ ਅਤੇ 2 ਲੱਖ ਸਬਸਕ੍ਰਾਈਬਰ ਬਾਈ 1,99,000 ਹੋ ਚੁੱਕੇ ਨੇਗੇ ਅਤੇ ਜਾਮਾ ਤਿਆਰ ਹੈ ਜੱਬੇ ਲਈ ਅਤੇ ਜਦੋਂ 2 ਲੱਖ ਹੋ ਗਏ ਅਤੇ ਆਪਾਂ ਵਧੀਆ ਜੀ ਇੱਕ ਡੇਟ ਦੇਖ ਕੇ ਵੀਡੀਓ ਪਾ ਦਾਂਗੇ ਉਹ ਵੀਡੀਓ ਦੇ ਉੱਤੇ ਕਮੈਂਟਾਂ ਤੋਂ ਆਪਾਂ ਜਿਵੇਂ ਪਹਿਲਾਂ ਚੱਕਦੇ ਹਾਂ ਗਿੱਬੇ 'ਚ ਉਵੇਂ ਚੱਕ ਲਾਂਗੇ ਹਾਂਜੀ ਵੀਰੇ ਹੁਣ ਜਿੰਮ ਆ ਗਿਆ ਸੀਗਾ ਬਾਈ ਅਤੇ ਕਾਫੀ ਟਾਈਮ ਹੋ ਗਿਆ ਅੱਜ ਦਾ ਵਲੋਗ ਦੀ ਐਂਡ ਓਰੀ ਕਰਦੇ ਹਾਂਗੇ ਅਤੇ ਕੱਲ੍ਹ ਵਾਲੀ ਵੀਡੀਓ 'ਚ ਦੇ ਵਿੱਚ ਮਿਲਦਾ ਬਾਈ ਖੋਲ੍ਹਣਾ ਟਰੈਕਟਰ ਦੇਖਦਾ ਕਰਿਆ ਕਰੋ ਕਿ ਇਹਦੀ ਕਿੰਨੇ 'ਤੇ ਹੈਗੀ ਅਤੇ ਇਸੇ ਤਰੀਕੇ ਨਾਲ ਪਿਆਰ ਬਣਾਈ ਰੱਖੋ ਬਾਈ ਮਿਲਦੇ ਅਗਲੀ ਵੀਡੀਓ ਦੇ ਵਿੱਚ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ